ਬਾਬਿਓ ਤੁਹਾਨੂੰ ਬਹੁਤ ਤਕੜੀ ਆਈਟਮ ਨੂੰ ਮਿਲਾਉਣ ਜਾ ਰਿਹਾ ਆਹ ਬੈਠੀਆਂ ਨੇ ਸਾਰੀਆਂ ਮੇਲਣਾ ਬਾਬੇ ਇਹਨਾਂ ਨੂੰ ਪਹਾੜਾਂ 'ਚ ਲੈ ਕੇ ਜਾ ਰਿਹਾ ਪਹਾੜਾਂ 'ਚ ਜਾ ਕੇ ਇਹਨਾਂ ਦੀ ਪਾੜਾਂਗੇ ਬੱਖੀ ਅੱਜ ਪਹਾੜਾਂ 'ਚ ਚੱਲਦੇ ਆ ਬਾਬੇ ਪਹਾੜਾਂ 'ਚ ਬਹਿ ਗਏ ਕੀ ਵਿੱਕੀ ਬਹਿ ਗਿਆ ਬਹਿ ਗਿਆ ਪਹਾੜ ਦਾ ਪਤਾ ਨਹੀਂ ਕਿੱਥੇ ਹੋਰ ਯਾਰ चार गड्डियां ਨੇ ਬਾਬਿਓ ਸਾਰੇ ਯਾਰ ਬੇਲੀ ਸਾਰੇ ਇਕੱਠੇ ਹੋ ਕੇ ਜਾ ਰਹੇ ਸਾਰੇ ਟੀਮ ਦੇ ਮੈਂਬਰ ਜਿੰਨੇ ਵੀ ਨੇ ਜਿੰਨੇ ਟਰਕੀ ਬਾਬਾ ਦੇ ਵਿੱਚ ਕੰਮ ਕਰਦੇ ਨੇ ਸਾਰੇ ਯਾਰ ਨੇ ਇੱਕ ਦੋ ਕੁ ਮਿਸ ਹੋ ਗਏ ਕੋਈ ਬਿਮਾਰ ਹੋ ਗਿਆ ਕਿਸੇ ਨੂੰ ਜ਼ਰੂਰੀ ਕੰਮ ਹੋ ਗਿਆ ਕਿਤੇ ਜਵਾਕੋਂ ਵਾਲਾ ਤੈਨੂੰ ਟੱਟੀਆਂ ਲੱਗ ਗਈਆਂ ਕਿਸੇ ਨੇ ਵਿਆਹ ਕਰਾ ਲਿਆ देखते जायो बुढ़े साहब दे नां खड़े कराए मेलना ने हाथ हाथ कहना भैन चौदा हाथ हाथ खड़े करा दे नहीं कहना वो बहुत तगड़ा डांस कर दिया बाबे बचालन लिए बली सिर है दोने एक दा हुआ करीना कपूर दी मासी दी मुंडी आ बहुत कुड़ी है मासी दी कुड़ी है करीना कपूर दी एक पूरे वाला ही बैठे पीछे ਉਹ ਰਾਕੀ ਸਵੰਤ ਦੀ ਕੁੜੀ ਆ ਰਾਕੀ ਸਵੰਤ ਨਹੀਂ ਉਹ ਮੀਆਂ ਕਲੀਫਾ ਅੱਛਾ ਆ ਕਿੰਨਾ ਕਮੀ ਪਾਇਲਾ ਇੱਥੇ ਛੱਡਦਾ ਰੱਬ ਨੂੰ ਪੈ ਗਿਆ ਵੇ ਨਹੀਂ ਨਹੀਂ ਪਾਇਆ ਛੱਡ ਤਾ ਸਾਡਾ ਗਾਣਾ ਵੀ ਕਿੱਥੇ ਤੇ ਮੈਨੂੰ ਤਾਂ ਨਹੀਂ ਪਤਾ ਰੱਬ ਮੀਆਂ ਵਾਲੇ ਕਾਲ ਵਿੱਚ ਮਤ ਕਾਲ ਵਿਚਾਰੀ ਰਹਿ ਗਈ ਮੇਰੀ ਤੀ ਲੈ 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 ਕਾਲ ਚਾਚੀ ਦੀ ਕੁੜੀ ਉਹ ਗੱਡੀ ਬੈਠਿਆ ਬਾਲ ਦੇਖ ਪੂਰੇ ਬਾਲ ਬੁਲ ਕੱਟੇ ਨੇ ਪੂਰੇ ਨਾ ਬੁਆਇ ਕੱਟੇ ਨੇ स्वाद के मौसम काम करने का भी तुम केड़ा मौसम सब तो वधिया लगता मीह पैंदा होवे कोले टर्मा डोल कावणियां होण बखी इक नदी दी पड़नी होवे सवाद तां फिर आउंदा मीह दा हुण तैयार हो ਮੀਂਹ ਪੈਂਦੇ ਵਿੱਚ ਲਾਵਾਂਗੇ ਨਜ਼ਾਰੇ ਗੱਡੀ ਜਾਂਦੀ 80 ਤੇ ਪਿਛਲਾ ਪੈਣ ਚੋਂ ਤੇ ਲਾਈਟਾਂ ਮਾਰਦਾ ਪਰੌਣਾ ਜਾਂਦਾ ਡੱਬੇ ਤੇ ਆਏ ਘਰ ਵੇ ਦੋ ਕਾਉਣੀਆਂ ਖਵਾ ਬੜੀ ਸਰਾ ਕਾਉਣੀਆਂ ਕਾਕਾ ਇਹ ਨਹੀਂ ਮਿਲਦੇ ਆਈ ਆ ਨਾ ਇਹ ਨਹੀਂ ਬੱਕੀ ਬੜੀ ਜਾਂਦੀ ਕੁੜੀ ਗਾਲਾ ਨਾ ਉਹ ਨਹੀਂ ਕੰਮ ਜਾਊਗਾ ਪੰਜ ਸੱਤ ਬੇਲੀ ਜੱਟ ਦੇ ਨੇ ਇੱਚ ਸਨੇ ਕਾਉਣੀਆਂ ਵਹਿੰਦੇ ਨੇ ਸਹੀ ਗੱਲ ਨਾ ਫਿਲਟਰੀ ਵਾਲਾ ਤਾੜਾ ਲਾਇਆ ਹੋਏ ਐਡੇ ਡੇ ਕਾਉਣੀਆਂ ਸੀ ਸੇ ਕੱਢ ਲਾਉਣਾ ਪਾੜੀਏ ਬੱਖੀ ਗਈ ਦੀ ਬੋਲ ਡਾਬਰ ਮਲਤਾਨੀ ਚਾਬਰ ਮਰਾਸ ਹਾਂ ਤੇ ਟਰਮਾ ਡੋਲ ਮਿਲ ਜੂ ਡਾਬਰ ਮਲਤਾਨੀ ਸਿਗਨੇਚਰ ਅਲੀ ਹੂੰ ਬਾਲੇ ਕਿਸਮਾਂ ਨੇ ਮੇਰੇ ਕੋਲ 7-8 ਕਿਸਮਾਂ ਨੇ ਮੈਂ ਘਰੇ ਵੀ ਬਣਾਈਆਂ ਹੋਈਆਂ ਨੇ ਹਾਂ ਉਹ ਤਾਂ ਸਰੇ ਹੀ ਨੇ ਫਿਰ ਪਾੜੀਏ ਬੱਖੀ ਮੁੱਕ ਗਈਆਂ ਗੱਲ ਕਰੋ ਪਾੜੀਏ ਬੱਖੀ ਬੱਖੀ ਯਾਰ ਮੌਸਮ ਇਹ ਪੀਆ ਕੱਟ ਪਿਆ ਥੋੜਾ ਭੂਰ ਜੀ ਦਿੱਕੇ ਐ ਮੈਂ ਧੁੰਦ ਜੀ ਪੈਂਦੀ ਹੋਏ ਫੇਰ ਬਣਾਏ ਬੱਖੀ ਕੱਟ ਦਿੱਤਾ ਪਰੇ ਠੀਕ ਆ ਫਿਰ ਆ ਜੀ ਰ ਬਾਬਾ ਸਾਡੀ ਟਿਕਟ ਕੀ ਕੱਟੇਗਾ ਤੂੰ ਚੱਲ ਪਰ ਆਵੇ ਹਾਂ ਚੱਕ ਬਾਬਾ ਇੱਧਰ ਵੀ ਨਹੀਂ ਲੱਗਦੀ ਹਿਮਾਚਲ ਚ ਵੀ ਨਹੀਂ ਲੱਗਦੀ